अस्सलाम वालेकुम नाज़रीन, की हाल चाल तुहाडा सब दा। बहुत देर बाद असी एक नवे शाहकार दे नाल, ए मेरे चाचू और बड़ी ही मजाइया बड़ी ही दिलचस्प शख्सियत, मैं सोचा कि इन्हां दे जिंदगी दे जिहड़े अच्छे वाकयात ने, दिलचस्प वाकयात ने, मजाइया वाकयात ने, वो तुहाडे नाल शेयर किए जाण। तो होप तुसीं भी इंजॉय करोगे। तो अस्सलाम वालेकुम चाचू। वालेकुम अस्सलाम, की हाल चाल तुहाडा? अलहम्दुलिल्लाह, अल्लाह पाक दी रहमत। चाचू, अज ना असी अपने नाज़रीन नू, व्यूअर्स नू, तुहाडी जिंदगी दे कई वाकयात ऐसे होणगे कि जिहड़े तुसी बड़े मज़ेदार, बड़े दिलचस्प, हंसी खुशी वाले, तुसी ओह सुनाणे ने बस सानू। ठीक है, तो कोई शुरू करो। कोई ऐसा वाकया जिहड़ा तुहाडा बचपन दा होवे, कोई यारां दोस्तां दे नाल, कोई बजुर्गां दे नाल, या तुहाडे कल्ले दे नाल ही कोई ऐसा हो गया होवे कि बंदा कहे कि फिटा ही मूँह मेरे ही। अच्छा जी, एक दफा साडा मुल्तान का चक्कर हो गया जान का। अच्छा, तुसी ड्राइवरी करदे सी उस टाइम? कंडक्टरी। कंडक्टरी ते बरात सीगी। अच्छा, ते मुल्तान जाना सीगा सी। सही। ते राती 2 बजे उन्होंने उठाता सानू। अच्छा, कहिंदे जी उठो जी, उठो जी, जाना मुल्तान। मैं कहा यार रात दे 2 बजे उठा दिता ने। कहिंदा हाँ जी। सवारियां सारियां विच लेडीज बैठियां, कोई मर्द नहीं सीगा, एक मैं सी ते एक ड्राइवर। अच्छा। गड्डी स्टार्ट हुई, शहरों बाहर निकले, मैं क्या उस्ताद जी तुसी इंज करो, सुबह सुबह दा टाइम है, कोई तलावत लाओ। अच्छा। उस्ताद ने माड़ी जी तलावत लई, तो लड़कियां है सन सारियां 30-35 लड़कियां, उन्होंने केसट दे दिती। उन्होंने कहा उस्ताद जी आ केसट लाओ जी गानिया दी। अच्छा। उस्ताद ने अज केसट लाई गानिया दी, ते गड्डी अजे कोई 2 मील ही टुरी होनी आ, ते टायर अगला पेंचर। यानी कि ऐसी बरकत पई गानिया दी, टायर अगला पेंचर, ते सर्दी बड़ी होवे। अच्छा। टायर करे ठस। मैं क्या लै भाई एक्सप्रेशन दे नाल तर गया। अच्छा, यह काम खराब होया। उस्ताद ने गड्डी एक साइड ते लाई। मैं क्या उस्ताद जी की होया? कहिंदा टायर पंचर हो गया। अच्छा। मैं क्या होना ही सीगा, मैं क्या लेडीज बिच बैठे ने, होर लाओ मैं क्या गाने, आहो हुण मैं क्या टायर किन्ने बदलना। अच्छा। कहिंदा लाओ तू सटपनी रस्सा तरपाल ये वो हर शह लाई। अद्धा घंटा सानू उत्थे लग गया, सर्दी बड़ी होवे ते हनेरा कुप, कोई बैटरी भी ना कोल होवे, सुबह दा टाइम ना, राती 2:30 बजे, सर्दी बड़ी होवे। खैर उतो टायर लाया, टायर बदली कीता, ते असी टुर पए। असी जद उत्थे गए ते मुल्तान असी पहुंचे सुबह 5 बजे। अच्छा। मैं क्या उस्ताद जी हूं ना गाने लाऊं, ये ना होवे भी टायर होर पेंचर हो जाए। वो लड़कियां कह नहीं जी नहीं, कोई नहीं, अल्लाह मालिका, तुसी लाओ गाने। खैर जी असी उत्थे 5 बजे पहुंचे, ते कदी गड्डी ड्राइवर सज्जे पासे लै जावे, कदी खब्बे पासे, ओ कह इधर जाना इधर जाना। अच्छा। असी एक घंटा पूरा फिर दे रहे, सानू 6 बज गए, उन्हां नू घर ही ना लब्बे, जिधर जाना जिधर जाना सीगा, ते ओ बरात दे नाल कोई बंदा नहीं दसणा ना, ये केड़ी बरात सी भी जिहड़ी सिर्फ खवातीन नू लैके टुर पई। गड्डी असी एक सैर ते खड़ी कर दित्ती, कुड़ियां सारियां उतर के थे चली गईयां, ते ओ बंदा एक आ गया, कहिंदा जी कोई चाह पानी। मैं चाह पानी रात दे भुखियां चाह पानी तो पियाँ के, मैं घर लाया कोई 3-4 कप चाह दे। खैर जी वो बंदा आया, कोई मठियाई होनी है किलो एक, कोई 1/2 किलो जलेबी होनी है, ते इस पर नाश्ता देता उन्होंने, वो जनाब ना ले आया। अच्छा। ते थरमोस एक चाह दा। अच्छा। सर्दी बड़ी हो गई। अच्छा। वो गया लैन, ते 10 मिनट तो बाद आए, तो ड्राइवर रोटी सीट ते मूदे होए पे नींद वजह तो। मैं क्या उस्ताद उठ तां की गल? कहिंदा यार मैं तो नींदर आई आ।
ਮੈਂ ਕਿਹਾ ਅੱਛਾ ਉਹਨਾਂ 'ਚ ਖਰਚਾ ਆ ਗਈ ਉਹ ਕੁਝ ਜਲੇਬੀਆਂ ਕੋਈ ਰਸਗੁੱਲੇ ਮਠਿਆਈ ਵਾਹ ਵਾਹ 1.5 ਕਿਲੋ ਹੋਣੀ ਆ ਠੀਕ ਹੋ ਗਿਆ ਮੈਂ ਉਸਤਾਦ ਨੂੰ ਆਖਿਆ ਉਸਤਾਦ ਜੀ ਉੱਠੋ ਚਾਹ ਪੀਓ ਕਹਿੰਦਾ ਤੂੰ ਹੀ ਪੀਣੀ ਆ ਉਹ ਮੈਂ ਕਿਹਾ ਮਠਿਆਈ ਖਾ ਕਹਿੰਦਾ ਤੂੰ ਹੀ ਖਾਣੀ ਆ ਉਹ ਮੈਂ ਤੇਰਾ ਹਿੱਸਾ ਵੀ ਖਾ ਜਾਵਾਂ ਕਹਿੰਦਾ ਖਾ ਜਾ ਮੈਨੂੰ ਤਾਂ ਨੀਂਦਰ ਹੀ ਬਹੁਤ ਆਈ ਆ ਮੈਂ ਕਿਹਾ ਅੱਛਾ ਅੱਛਾ ਉਹ ਮੈਂ ਜਨਾਬ ਬਿਸਮਿਲਾ ਸ਼ੁਰੂ ਕੀਤੀ ਮੈਂ ਹਰ ਸ਼ਾਇ ਸਾਫ ਕਰ ਦਿੱਤੀ ਰਾਤ ਦਾ ਭੁੱਖਾ ਸੀਗਾ ਨਾਲੇ ਮੁੰਡੇ ਖੁੰਡੇ ਸੀ ਜਵਾਨੀ ਸੀਗੀ ਜਲੇਬੀਆਂ ਵੀ ਰਗੜ ਗਿਆ ਮਠਿਆਈ ਸ਼ਹਿ ਕੋਈ ਨਾ ਬੱਚੀ ਥਰਮੋਸ ਇੱਕ ਮੈਂ ਪੂਰਾ ਹੀ ਚਾਹ ਦਾ ਪੀ ਗਿਆ ਖੈਰ ਜਨਾਬ ਉਹ ਬੰਦਾ ਆਇਆ ਅੱਧੇ ਘੰਟੇ ਤੋਂ ਬਾਅਦ ਹਾਂਜੀ ਚਾਹ ਪੀ ਲਈ ਆ ਮੈਂ ਕਿਹਾ ਪੀ ਲਈ ਆ ਬਾ ਗੁਜ਼ਾਰਾ ਹੋ ਗਿਆ ਲੈ ਜੋ ਹਜੇ ਗੁਜ਼ਾਰਾ ਹੋਇਆ ਉਹ ਮੇਰੀ ਯਾਰ ਵੇਖੇ ਵੀ ਉਸਤਾਦ ਨੇ ਚਾਹ ਪੀਤੀ ਆ ਮੈਂ ਕਿਹਾ ਉਸਤਾਦ ਸੁੱਤਾ ਪਿਆ ਵਾ ਅਤੇ ਕਹਿੰਦਾ ਮਠਿਆਈ ਮੈਂ ਮਠਿਆਈ ਮੈਂ ਹੀ ਖਾ ਲਈ ਹੋਰ ਕਿੰਨੇ ਖਾਣੀ ਸੀਗੀ ਕਹਿੰਦਾ ਉਸਤਾਦ ਜੀ ਬੜੀ ਗੱਲ ਆ ਮੈਂ ਕਿਹਾ ਰਾਤ ਦੇ ਭੁੱਖੇ ਟਾਇਰ ਪੈਂਚਰ ਹੋ ਗਿਆ ਵਰਜਸੀ ਬਹੁਤ ਹੋਈ ਸੀਗੀ ਹੈਂ ਇਹ ਤਾਂ ਬਣਦੀ ਸੀ ਫਿਰ ਹਾਂ ਇੱਕ ਵਜਿਆ ਤੇ ਉਹ ਜਨਾਬ ਕਹਿੰਦਾ ਜੀ ਆ ਜਾਓ ਵਾਪਸੀ ਬਰਾਦੀ ਰੋਟੀ ਆਪਣਾ ਖਾਓ ਅੱਛਾ ਰੋਟੀ ਖੁੱਲ ਗਈ ਮੈਂ ਕਿਹਾ ਯਾਰ ਉੱਥੇ ਬੰਦੇ ਬੜੇ ਹੋਣੇ ਆ ਅਸੀਂ ਖੁੱਲੇ ਜੇ ਜ਼ਹਿਨ ਦੇ ਬੰਦੇ ਹਾਂ ਤੂੰ ਰੋਟੀ ਇੱਥੇ ਗੱਡੀ 'ਚ ਲਾਇਆ ਕਹਿੰਦਾ ਚਲੋ ਜੀ ਠੀਕ ਕਹਿ ਰੋਟੀ ਉਹਨੇ ਲਿਆਂਦੀ ਮੈਂ ਕਿਹਾ ਉਸਤਾਦ ਜੀ ਉੱਠੋ ਰੋਟੀ ਛੋਟੀ ਖਾਓ ਇੱਕ ਡੂੰਘਾ ਐਡਾ ਜਨਾਬ ਆਪਣਾ ਮੁਰਗੇ ਦਾ ਅੱਛਾ ਕੋਈ ਹੋਰ ਕਸਟਰ ਕੁਸਟਰ ਕੋਈ ਜ਼ਰਦਾ ਭਲਾ ਵਾਹ ਵਾਹ ਰਾਸ਼ਨ 5 ਕੁ ਬੰਦਿਆਂ ਦਾ ਅੱਛਾ ਮੈਂ ਕਿਹਾ ਉਸਤਾਦ ਜੀ ਖਾਓ ਉਹ ਆਖੇ ਯਾਰ ਇਤਨਾ ਰਾਸ਼ਨ ਲੈਣ ਦਾ ਮੈਂ ਤੂੰ ਜਾ ਯਾਰ ਅਸੀਂ ਕਰ ਲਾਂਗੇ ਕਰ ਲਾਂਗੇ ਉਸਤਾਦ ਨੇ ਤਾਂ ਥੋੜ੍ਹੀ ਕੀਤੀ ਬਾਕੀ ਨਵੇੜਾ ਮੈਂ ਹੀ ਸਾਰਾ ਕਰ ਗਿਆ ਉਸਤਾਦ ਮੇਰੇ ਮੂੰਹ ਵੱਲ ਵੇਖੇ 5 ਬੰਦਿਆਂ ਦਾ ਰਾਸ਼ਨ ਹਾਂ ਉਸਤਾਦ ਮੇਰੇ ਮੂੰਹ ਵੱਲ ਵੇਖੇ ਵੀ ਅਫਜ਼ਲਿਆਤ ਕੀ ਉਹ ਮੈਂ ਕਿਹਾ ਉਸਤਾਦ ਜੀ ਰਾਤ ਦੇ ਭੁੱਖੇ ਕਹਿੰਦਾ ਮੇਰੀ ਮਠਿਆਈ ਮੈਂ ਕਿਹਾ ਮਠਿਆਈ ਤੇਰੀ ਮੈਂ ਖਾ ਲਈ ਤੂੰ ਚੰਗਾ ਰਾਤ ਦੇ ਭੁੱਖੇ ਬਸ ਨਾਰਾ ਲੱਗ ਰਿਹਾ ਮੈਂ ਕਿਹਾ ਮਠਿਆਈ ਵੀ ਤੇਰੀ ਮੈਂ ਖਾ ਗਿਆ ਕਹਿੰਦਾ ਸਾਰੀ ਖਾ ਗਈ ਮੈਂ ਕਿਹਾ ਸਾਰੀ ਖਾਣੀ ਸੀਗੀ ਰਾਤ ਦਾ ਭੁੱਖਾ ਸੀਗਾ ਕਹਿੰਦਾ ਯਾਰ ਬੜੀ ਖੁਰਾਕ ਆ ਤੇਰੀ ਤੇ ਮੈਂ ਕਹਿੰਦਾ ਦੱਸ ਖੁਰਾਕ ਕਰੀ ਕਹਿੰਦਾ ਯਾਰ ਉਹ ਜ਼ਰਦਾ ਭਲਾ ਵੀ ਖਾ ਗਿਆ ਹਰ ਸ਼ਾਇਦ ਨਬੇੜ ਗਏ ਹੱਡੀਆਂ ਵੀ ਚੱਬ ਗਈਆਂ ਮੈਂ ਕਿਹਾ ਲੈ ਦੱਸ ਰਾਤ ਦੀ ਵਰਜਿਸ਼ ਮੈਂ ਥੋੜ੍ਹੀ ਹੋਈ ਆ ਇੱਕ ਟਾਇਰ ਬਦਲਿਆ ਅਸੀਂ ਸ਼ਾਮ ਨੂੰ ਜਨਾਬ ਨਾ ਸਰਗੋਧੇ ਆ ਗਏ ਅਤੇ ਮੈਂ ਕਿਹਾ ਹਾਂ ਜੀ ਕਹਿੰਦਾ ਜੀ ਬਸ ਜਾਓ ਜੀ ਤੁਹਾਨੂੰ ਇਜਾਜ਼ਤ ਹੈ ਮੈਂ ਕਿਹਾ ਯਾਰ ਕੋਈ ਰੋਟੀ ਛੋਟੀ ਖਿਲਾਓ ਸੁੱਕੀ ਸੁੱਕੀ ਇਜਾਜ਼ਤ ਐਵੇਂ ਤਾਂ ਨਹੀਂ ਨਾ ਹੁੰਦਾ ਉਹ ਮੈਂ ਕਿਹਾ ਭਾਈ ਕੋਈ ਰੋਟੀ ਲਿਆ ਅੱਧਾ ਟਾਈਮ ਐਵੇਂ ਅਸੀਂ ਚਲੇ ਜਾਈਏ ਘੁਮਾ ਲੈ ਯਾਰ ਇੰਨਾ ਸਫ਼ਰ ਕਰਕੇ ਆਏ ਹਾਂ ਉਸਤਾਦ ਨੂੰ ਮੈਂ ਕਿਹਾ ਉਸਤਾਦ ਜੀ ਰੋਟੀ ਖਾਣੀ ਆ ਕਹਿੰਦਾ ਯਾਰ ਮੈਨੂੰ ਤਾਂ ਇੰਨੀ ਭੁੱਖ ਕੋਈ ਨਹੀਂ ਗੀ ਮੈਂ ਤਾਂ ਥੋੜ੍ਹੀ ਜਿਹੀ ਖਾਵਾਂਗਾ ਮੈਂ ਭਾਈ ਮੈਂ ਤਾਂ ਖਾਵਾਂਗਾ ਲੈ ਆ ਰੋਟੀ ਉਹਨੇ ਲਿਆਂਦਾ ਡੋਂਗਾ ਭਰ ਕੇ ਖਾ ਵੀ ਗਿਆ ਹੜੱਪ ਕਰ ਗਿਆ ਮੈਂ ਕਿਹਾ ਹੁਣ ਕੋਈ ਸਾਡਾ ਇਨਾਮ ਸ਼ਰਾਮ ਤਾਂ ਦਿਓ ਯਾਰ ਯਾਨੀ ਕਿ ਜਿਹਨਾਂ ਦੀ ਬਰਾਤ ਸੀ ਹਾਂ ਅੱਛਾ ਉਹਨਾਂ ਜਨਾਬ ਨਾ 200 ਰੁਪਈਆ ਦਿੱਤਾ ਅੱਛਾ ਮੈਂ ਕਿਹਾ ਚਲੋ ਠੀਕ ਹੈ 200 ਵੀ ਬੜਾ ਤੁਹਾਡੇ ਵੱਲੋਂ ਹਾਂ ਉਦੋਂ ਸਸਤਾ ਦੌਰ ਸੀ 54-58 ਚੱਲਦੀਆਂ ਸਨ ਉਹ ਮੁੜ ਗਏ ਕੋਈ 10-15-20 ਦਿਨ ਗੁਜ਼ਰੇ ਅਤੇ ਸਾਨੂੰ ਇੱਕ ਬਰਾਤ ਹੋਰ ਲੱਭ ਗਈ ਅਸੀਂ ਆਈਏ ਫੈਸਲਾਬਾਦੋਂ ਵੱਡੀ ਗੱਡੀ ਸੀ ਅਤੇ ਪੁੱਲ ਡਿਗਰੂ ਦੇ ਕੋਲ ਜਦੋਂ ਆਏ ਹਾਂ ਫੈਸਲਾਬਾਦ ਤੋਂ ਅੱਗੇ ਪੁੱਲ ਆਉਂਦਾ ਡਿਗਰੂ ਉੱਥੇ ਜਨਾਬ ਗੱਡੀ ਸਵਾਰੀਆਂ ਦੀ ਭਰੀ ਦੇ ਇੱਕ ਬੰਦੇ ਨੇ ਹੱਥ ਦਿੱਤਾ ਕਹਿੰਦਾ ਜੀ ਅਸੀਂ ਚਾਵੜੀਆਂ ਜਾਣਾ ਬਰਾਤ ਵਾਲੀ ਗੱਡੀ ਆ ਅਤੇ ਮੈਂ ਸਵਾਰੀਆਂ ਕਿੱਥੋਂ ਚੁੱਕਣੀਆਂ ਕਹਿੰਦਾ ਜੀ ਇੱਥੋਂ ਚੱਕ ਚੋਂ ਪੁੱਲ ਡਿਗਰੂ ਦੇ ਨਾਲ ਹੀ ਅੱਗੇ ਉਹ ਵੀ ਬਰਾਤ ਦੇ ਸਨ ਉਹ ਬਰਾਤ ਦੇ ਅੱਛਾ ਅਸੀਂ ਸਵਾਰੀਆਂ ਸਾਰੀਆਂ ਉੱਥੇ ਲਾ ਦਿੱਤੀਆਂ ਇੱਕ ਗੱਡੀ ਹੋਰ ਆਈ ਉਹਨੂੰ ਸਵਾਰੀਆਂ ਦੇ ਦਿੱਤੀਆਂ ਵੀ ਐ ਲੈ ਸਵਾਰੀ ਤੂੰ ਲੈ ਜਾ ਤੇ ਤੁਸੀਂ ਉੱਧਰ ਤੁਰ ਪਏ ਅਸੀਂ ਗੱਡੀ ਖਾਲੀ ਉੱਥੇ ਹੀ ਕਰ ਦਿੱਤੀ ਸਵਾਰੀਆਂ ਆਖਣ ਇਹ ਕੀ ਕੀਤਾ ਅਸੀਂ ਕਿਹਾ ਆਪਣੀ ਗੱਡੀ ਆ ਤੁਸੀਂ ਯਾਰ ਬਹਿ ਜਾਓ ਗੱਡੀ 'ਚ ਕੋਈ ਡਿਫੈਕਟ ਪੈ ਗਿਆ ਇਹ ਨਹੀਂ ਮੈਂ ਕਿਹਾ ਜਾਣੀ ਨਵੀਂ ਗੱਡੀ ਆਈ ਉਹ ਬਰਾਤ ਦੀ ਨਹੀਂ ਸੀ ਉਹ ਕਿਸੇ ਹੋਰ ਨਾਰਮਲ ਸੀ ਨਾਰਮਲ ਸੀ ਅਸੀਂ ਖਾਲੀ ਗੱਡੀ ਜਨਾਬ ਨਾ ਨਹਿਰ ਵਾਲੇ ਪਾਸੇ ਮੋੜਦੀ ਤੋਂ ਸਾਨੂੰ ਇੱਕ ਚੱਕ 'ਚ ਲੈ ਗਿਆ ਅਸੀਂ ਆਲਾ ਦੁਆਲਾ ਵੇਖੀਏ ਟਾਈਮ ਹੋਵੇ 10 ਕੁ ਦਾ
ਸਵੇਰ ਦੇ ਸਵੇਰ ਅੱਛਾ ਕਹਿੰਦਾ ਜੀ ਝਾਬਰੀਆਂ ਜਾਣਾ ਮੈਂ ਕਿਹਾ ਠੀਕ ਹੈ ਪੈਸੇ ਅਸੀਂ ਉਹਨਾਂ ਦੇ ਨਾਲ ਮੁਕਾ ਲਏ ਪੈਸੇ ਜਦੋਂ ਅਸੀਂ ਮੁਕਾ ਲਏ ਤਾਂ ਉੱਥੇ ਗਏ ਹਾਂ ਕਹਿੰਦੇ ਕੋਈ ਚਾਹ ਪਾਣੀ ਮੈਂ ਕਿਹਾ ਚਾਹ ਪਾਣੀ ਤਾਂ ਪੀਣੀ ਆ ਐਵੇਂ ਮੈਂ ਖਾਲੀ ਹੁਣ ਪੁੱਛੀ ਜਾਂਦਾ ਸਾਨੂੰ ਚਾਹ ਲਿਆ ਕੋਈ ਖਾਣ ਪੀਣ ਵਾਲੀ ਸੈ ਲਿਆ ਪੈਰ ਉੱਥੇ ਅਸੀਂ ਰੋਟੀ ਛੋਟੀ ਖਾਧੀ ਅਸੀਂ ਨਾ ਤੁਰ ਪਏ ਤੇ ਦੁਲਹਨ ਜਿਹੜੀ ਸੀ ਉਹਨਾਂ ਬਸ 'ਚ ਹੀ ਬਹਾਤੀ ਉਦੋਂ ਭਲਾ ਦੌੜ ਸੀਗਾ ਕਾਰਾਂ ਸ਼ਾਰਾਂ ਹੁੰਦੀਆਂ ਕੋਈ ਨਹੀਂ ਸਨ ਦੁਲਹਨ ਉਹਨਾਂ ਨੇ ਗੱਡੀ ਦੇ ਵਿੱਚ ਬਹਾਤੀ ਅਸੀਂ ਨਾ ਸ਼ਾਮ ਦੇ ਟਾਈਮ ਨਾ ਉੱਥੇ ਝਾਬੜੀਆਂ ਪਹੁੰਚੇ ਸਵਾਰੀਆਂ ਸਾਰੀਆਂ ਲੈ ਗਈਆਂ ਦੁਲਹਨ ਜਿਹੜੀ ਸੀ ਨਾ ਤੇ ਦੁਲਹਾ ਉਹ ਗੱਡੀ ਦੇ ਵਿੱਚ ਬੈਠੇ ਤੇ ਮੈਂ ਬਾਰੀ ਬੰਦ ਕਰ ਦਿੱਤੀ ਡਰਾਈਵਰ ਨੂੰ ਮੈਂ ਕਿਹਾ ਬਾਰੀ ਬੰਦ ਕਰ ਦੇ ਉਹ ਵੇਖੇ ਉਹ ਬੰਦੇ ਬਾਹਰ ਹੁਣ ਖਲੋਤੇ ਬਾਰੀ ਖੋਲੋ ਉਹ ਮੈਂ ਇੱਕ ਮਾੜਾ ਜਿਹਾ ਸ਼ੀਸ਼ਾ ਖੋਲਿਆ ਮੈਂ ਕਿਹਾ ਸਾਨੂੰ ਖਰਚਾ ਪਾਣੀ ਦਿਓ ਤੁਹਾਡਾ ਦੁਲਹਾ ਤੇ ਦੁਲਹਨ ਮੋੜੀ ਹਾਂ ਮੈਂ ਕਿਹਾ ਭਾਈ ਸਾਨੂੰ ਕੋਈ ਖਰਚਾ ਮਰਚਾ ਦਿਓ ਕਹਿੰਦਾ ਯਾਰ ਦੇਨੇ ਆ ਬਾਰੀ ਦਾ ਖੋਲ ਮੈਂ ਕਿਹਾ ਨਹੀਂ ਖੋਲਣੇ ਉਹਦਾ ਬੰਦਾ 100 ਬਾਹਰ ਇਕੱਠਾ ਹੋਇਆ ਬਈ ਇਹ ਕੰਮ ਕਰਾ ਉਹਨੇ ਜਨਾਬ ਨਾਲ ਰੁਪਈਆ 200 ਕੱਢਿਆ ਤੇ ਮੈਨੂੰ ਦੇਵੇ ਮੈਂ ਕਿਹਾ 200 ਨਹੀਂ ਬੰਦਾ ਸਾਡਾ 500 ਲਾਗ ਹੁੰਦਾ ਉਹ ਮੇਰੇ ਮੂੰਹ ਵੱਲ ਵੇਖੇ ਉਸਤਾਦ ਜੀ 500 ਰੁਪਈਆ ਖੈਰ ਜੀ ਬੜੀ ਮੁਸ਼ਕਲ ਨਾਲ ਉਹਨਾਂ 400 ਰੁਪਈਆ ਦਿੱਤਾ ਤੇ ਕਿਰਾਇਆ ਕਿੰਨਾ ਸੀਗਾ 600 ਕਿਰਾਇਆ 600 ਲਿਆ 400 ਰੁਪਈਆ ਸੀ ਆਪਣਾ ਇਨਾਮ ਲੈ ਲਿਆ ਮੈਂ ਬੜਾ ਚੀੜਾ ਹੋ ਗਿਆ ਉੱਥੇ ਮੈਂ ਬਾਰੀ ਨਹੀਂ ਖੋਲਣੀ ਖੈਰ ਬਾਰੀ ਖੋਲੀ ਦੁਲਹਾ ਦੁਲਹਨ ਜਨਾਬ ਚਲੇ ਗਏ ਤੇ ਕਹਿੰਦਾ ਉਸਤਾਦ ਜੀ ਬੜੀ ਮਿਹਰਬਾਨੀ ਉਹ ਮੈਂ ਯਾਰ ਸੁੱਕੀ ਮਿਹਰਬਾਨੀ ਕੋਈ ਰੋਟੀ ਸੋਟੀ ਲਿਆਓ ਉਹ ਡਰਾਈਵਰ ਕਹਿੰਦਾ ਰੋਟੀ ਖਾਣੀ ਆ ਮੈਂ ਕਿਹਾ ਉਸਤਾਦ ਰੋਟੀ ਤੂੰ ਨਹੀਂ ਖਾਣੀ ਕਹਿੰਦਾ ਮੈਂ ਵੀ ਖਾ ਲੂੰ ਥੋੜ੍ਹੀ ਜਿਹੀ ਮੈਂ ਕਿਹਾ ਲਿਆਓ ਯਾਰ ਰੋਟੀ ਕਹਿੰਦਾ ਰੋਟੀ ਭਾਈ ਜੀ ਅਜੇ ਘੰਟਾ ਲੱਗ ਜਾਣਾ ਉਹ ਮੈਂ ਯਾਰ ਘੰਟੇ ਤੇ ਅਸੀਂ ਸਰਗੋਧੇ ਪਹੁੰਚ ਜਾਣਾ ਮੈਂ ਕਿਹਾ ਚਲੋ ਤੁਸੀਂ 100 ਰੁਪਈਆ ਸਾਨੂੰ ਹੋਰ ਦੇ ਦਿਓ ਰੋਟੀ ਅਸੀਂ ਰਾਹ 'ਚ ਖਾ ਲਾਂਗੇ ਰੋਟੀ ਹੋ ਗਈ ਸਾਡੀ ਤੁਸੀਂ ਮੈਂ 100 ਰੁਪਈਆ ਦਿਓ ਕਹਿੰਦੇ ਨੇ ਜੀ 100 ਰੁਪਈਆ ਨਹੀਂ ਮੇਰੇ ਨਾਲ ਘੰਟੇ ਤੋਂ ਬਾਅਦ ਰੋਟੀ ਲੱਭਣੀ ਆ ਤੇ ਰੋਟੀ ਖਾ ਕੇ ਜਾਣਾ ਮੈਂ ਕਹਿੰਦੀ ਅਸੀਂ ਘੰਟਾ ਨਹੀਂ ਖਲੋਦੇ ਅਸੀਂ ਜਾਂਦੇ ਹਾਂ ਭਾਈ ਫਿਰ ਇੱਕ ਦਫ਼ਾ ਇੱਕ ਮੈਂ ਬਰਾਤ ਦਾ ਬੜਾ ਸ਼ੌਕੀਨ ਹੁੰਦਾ ਸੀ ਮੈਂ ਕਈਆਂ ਡਰਾਈਵਰਾਂ ਨੂੰ ਖਰੀਦਣ ਨੂੰ ਕਿਹਾ ਹੁੰਦਾ ਸੀ ਵੀ ਯਾਰ ਬਰਾਤ ਲੱਭੇ ਨਾ ਤੇ ਮੈਨੂੰ ਦੱਸਿਆ ਕਰੋ ਤੁਸੀਂ ਮੈਂ ਯਾਰ ਵਾਹ ਵਾਹ ਖਿਦਮਤ ਹੁੰਦੀ ਬਰਾਤ ਹੰਟਰ ਹਾਂ ਠੀਕ ਅੱਛਾ ਤੇ ਬਰਾਤਾਂ ਬੜੀਆਂ ਲੱਭਦੀਆਂ ਹੁੰਦੀਆਂ ਸਨ ਉਹ ਪਹਿਲੇ ਲੋਕੀ ਬੱਸਾਂ ਤੇ ਜਾਂਦੇ ਸਨ ਬੱਸਾਂ ਤੇ ਦੁਲਹਾ ਦੁਲਹਨ ਬੱਸ ਦੇ ਉੱਤੇ ਜਾਂਦੇ ਸੀ ਇੱਕ ਦਫ਼ਾ ਅਸੀਂ ਜਨਾਬ ਆਪਣਾ ਹੜੱਪੇ ਚਲੇ ਗਏ ਸਰਗੋਧਾ ਤੋਂ ਹੜੱਪੇ ਕਮਾਲੀਏ ਤੋਂ ਅੱਛਾ ਉਹ ਮੁੰਡਾ ਦੋਸਤ ਸੀਗਾ ਸ਼ਬੀਰੀ ਅੱਛਾ ਉਹਦੇ ਜਨਾਬ ਸ਼ਬੀਰੀ ਹਾਂ ਤੇ ਉਹਦਾ ਭਰਾ ਸੀਗਾ ਉਹਦੇ ਭਰਾ ਦੇ ਸਾਲੇ ਦੀ ਸ਼ਾਦੀ ਸੀਗੀ ਚੱਕ ਸੀਗਾ ਉਹ ਰਾਤ ਅਸੀਂ ਉੱਥੇ ਰਹੇ ਮੈਂ ਉੱਠਿਆ ਸਵੇਰੇ ਮੈਂ ਕਿਹਾ ਯਾਰ ਉੱਠ ਗਏ ਨਮਾਜ਼ ਪੜ੍ਹੀਏ ਜਾ ਕੇ ਚੱਕ ਸੀਗਾ ਸਰਦੀ ਬੜੀ ਹੋਵੇ ਧੁੱਧ ਪਵੇ ਠੰਡਾ ਪਾਣੀ ਮਸਜਿਦ ਦਾ ਐਨ ਵੀ ਜਿਵੇਂ ਪਾਣੀ 'ਚ ਬਰਫ਼ ਪਾਈ ਹੈ ਨਮਾਜ਼ ਪੜ੍ਹੀ ਮੈਂ ਆਇਆ ਅਤੇ ਸ਼ਬੀਰੀ ਹੁੜੀ ਅੱਜ ਨਾ ਬੈਠੇ ਕੰਨ ਖੜੇ ਕਰਕੇ ਮੈਂ ਕਿਹਾ ਕੁੱਤਿਆ ਨਮਾਜ਼ ਪੜ੍ਹ ਲੈਣੀ ਸੀ ਉਹ ਅੱਜ ਸਵੇਰੇ ਹੀ ਉੱਠਿਆ ਖਲੋਤਾ ਤੂੰ ਤਾਂ ਉੱਠਦਾ ਹੁੰਦਾ ਕਿਤੇ 9 ਵਜੇ ਕਹਿੰਦਾ ਚਾਹ ਹੁੰਦੀ ਪਈ ਹੈ ਮੈਂ ਕਿਹਾ ਅੱਛਾ ਇਹ ਚਾਹ ਦੀ ਪਾਰੂ ਤੂੰ ਉੱਠਿਆ ਮੈਂ ਉੱਦਾਂ ਨਹੀਂ ਸੀ ਤੂੰ ਉੱਠਦਾ ਕਹਿੰਦਾ ਜੀ ਚਾਹ ਦੀ ਪਾਰੂ ਹੀ ਉੱਠੇ ਬਸ ਉਹ ਕਿਸੇ ਨੇ ਜਗਾ ਦਿੱਤਾ ਨਾ ਵੀ ਚਾਹ ਪੀ ਲਓ ਮੈਂ ਤੈਨੂੰ ਉਠਾਇਆ ਕਿੰਨੇ ਕਹਿੰਦਾ ਇੱਕ ਛੋਰੀ ਆਈ ਹੈ ਉਸ ਉਠਾਇਆ ਯਾਨੀ ਬਹੂ ਆ ਉੱਠੀ ਤਾਂ ਚਾਹ ਪੀ ਲਓ ਕਹਿੰਦਾ ਚਾਹ ਪੀਣੀ ਆ ਤੂੰ ਮੈਂ ਕਿਹਾ ਕੁੱਤਿਆ ਚਾਹ ਤਾਂ ਪੀਣੀ ਆ ਕਹਿ ਲਓ ਜਨਾਬ ਉਹ ਕੁੜੀ ਆਈ ਇਹ ਤਾਂ ਮੇਨ ਫੰਕਸ਼ਨ ਕੁੜੀ ਆਈ ਉਹ ਜਨਾਬ ਕੋਈ
तीन कपा जलेबियां हो अच्छा। मोटे बने जे कंडे जलेबिया रस्सा होंगा ते कोई सात के पिन्ने होन पिन्निया नहीं पिन्ने अड़े अड़े अद्धा अद्धा किलो दा पिन्ना मोटा सात पिन्ने होन असी बंदे होइए दो ते कापो ना जनाब ना अड़े अड़े दिते दो अद्धा अद्धा किलो तीन तीन पा दे लस्सी लस्सी अरे कप बने ते उच चा चा ओ मैं क्या सबीरी खा मैं क्या इन्नी मिठाई कितने खाधी जा रही कहता लै गल ही खाई नहीं मैं अच्छा जी वो खैर मैं तीन क पिन्ने मैं खा गया अद्धा अद्धा किलो वाले अद्धा अद्धा किलो वाले तो भाई अल्लाह ते कोई जलेबियां दे कोई पांच सात वल खाधे ते वो चार पिन्ने ते वो जलेबियां रगड़ गया ओ शबीरी शबीरी वो तुहाडे नाल भी अग्गे तो वो मेरा उस्ताद बन गया मेरे तो भी अग्गे मैं कह लै भी रज गए हैं कहना यार मठियाई तो मंगा हो मैं कह लानत दिया मारिया मठियाई मठियाई होर मंगावा बगैर चिया पांच बंदियां दा राशन मैं नहीं कहना कहना नहीं यार तू कह दे मैं कह तू कह दे खैर को कुड़ी जनाब लंघी मैं उन्हें सद्या मैं क्यों रे आ मैं क्या मठियाई लिया प्लेट च वो जनाब मठियाई प्लेट च लै दी कोई अद्धा क किलो मठियाई होवे कोई पाइया क जलेबियां होन फिर उन्हें एक माल आ गया दोबारा नहीं ओदे नाल घट एक एक पिन्नी होवे पिन्नी की सी पिन्ना सीगा एडा जिमें डोर का पिन्ना नहीं होंदा एडा बंदा भलेड़ लैंदा ते नाल कोई अद्धा क किलो जलेबियां मैनू कहिंदा खा मैं क्या खोतिया ए तू ही कहानियां ने हुण मेरी तो हो गई बस कहिंदा तेरे ला तो मैनू भी लभ गईयां मैं क्या चल फिर खा अज खादियां उन्हें कहिंदा यार चाह मुक गई मैं कुड़ी सद्या मैं क्यों रे आ चाह का कप एक लाया जिन आया बैठा ही कहती जिन कितने मैं क्या जिन नहीं उस्ताद है मेरा जो खुराक की तबाही करी जा रहा हाँ मैं उन्हें खा लिया बगैर तेने वो दूसरिया भी हाँ अच्छा। मैं असा ना रज गया होर खामनिया नहीं कहते नहीं हूं बंदा बैड़ा लगता उन्होंने आख दिया मैं क्या कुत्ते अजे भी नहीं हो रजिया तू वो एक दफा उत्थे पार्टी की मुंडिया ने वो कुछ मोटरसाइकिल की रेस लाई तो एक मुंडा ना हार गया अच्छा। वो जनाब इतने मेरे को आ गए दुकान ते मैं क्या सुनाओ भी तुम अज दौड़ शौड़ लानी सी मोटरसाइकिल की तो फिर कौन हरिया जितया उन्हें कहा जी इन मैं क्रॉस कर लिया रहा जी यदि मोटरसाइकिल खराब हुई हार गया मैं क्या यार पार्टी चार्टी खवाओ बड़ी वो बड़ी मुश्किल ना वो को ना हजार रुपया ना लिया हरे वाले को ले जी उन्हें उन्हें कहा हजार रुपया मैं यार गल है भी बंदे है गए आप चार हजार नाल काम नहीं बनना तो केस दौर दी गल है जदों हजार च ऐ हो गया कोई दा अपना ना सात आठ साल ही अच्छा फिर ठीक है सात आठ साल ठीक हो गया मैं कह यार हजार ना रोटी नहीं खादी जानी कहना यार चार बंदे हजार ना रज जाना मैं कह कोई नहीं रजना रुजना चार बंदे उन्होंने अजे पता नहीं सी ना मेरा वो खैर ओदे कोल ना रुपया तीन क सौ ना बड़ा औखा जहा छिलिया असी होटल ते चले गए उन्हें मंगवाया जी किलो कढ़ाई गोश्त मैं यार चार बंदे हाँ वो किलो नाल की बनना पाइया पाइया भी नहीं होना है कहना किन्नी होनी चाहिए है कढ़ाई मैं यार दो किलो थे होवे वो मेरे हाल देखे कहना यार दो किलो ये तो बहुत हो जानी है मैं नहीं तू ले आया यार ले के ते आ वो जनाब ना खा पी के ते बह गए तो बेच अद्धा के किलो ना गोश्त बच गया कहते मैं क्या ये हूं मैं ही खाना वा मैं क्या यार मैं दाल का बड़ा शौकीन हूं ते दाल मंगवाओ उन्हूं बहरे सद्या मैं क्या उरे आ यार गल सुन मैं क्या यार एक प्लेट ना दाल दी लाया डोंगा लिया तड़का शड़का ला के वो जनाब मैं क्या यार खाओ दाल बड़ी मजेदार
खैर जनाब उदार मैं सारी खा गया। रोटियां पांच किसान होटल दी रोटियां कड़ी होंगे एवं फूक मारिए तो उठ के बड़ा जांदियां ने कोई पा ही नहीं रोटी दा। हाँ पांच रोटियां मैं खिंच गया ते ओ डोंगा दाल दा वो भी गया ते वो भी ते मैनू कहंदे आ ते ओ जेड़े आधा किलो बचिया सी कढ़ाई ओ तां नबेड़ दित्ता विच नाल ही ओ वेखी जान हुण कहंदे रज गया। मैं क्या रजिया रुजिया मैं कोई नहीं गा हाँ गुंजाइश हैगी अजे भी फिर मेरे ना ला लो मैं चार रोटियां फिर खा जानियां ने डोंगा दाल दा भी खा जाना बचा के इतने ला लो दो दो हजार दी मेरे नाल। मैं क्या उन्हें यार कोई मिठी शह खवाओ। अच्छा रोटी तो बाद अच्छा ठीक है एक कुलिया ठीक है वैसे मैं यार मिठी शह होनी चाहिए यार उन्हें खैर ना क्या यार की खाना वा मैं क्या यार ना आइसक्रीम होनी चाहिए यार ठीक है वो खैर जब उन्होंने ना जी वो एडे एडे डब्बे से दो ले रहे कहिंदा दो बड़े आ मैं गुजारा हो जाएगा चलो चलिए दो लीटर दा के डब्बा मैं क्या इत्थे खाने आ कहिंदे नहीं यार एक मुंडा दोस्त वा ते ओदे अल जाने आ उत्थे बह के ते खावांगे असी ओ मुंडे नू घर बुलाया कोठी नुमा उन्हां दा मकान सी बैठ च असी बह गए बर्तन उन्हें अंदरों लियांदे मैं क्या मेरा हिस्सा मैनू दे दिओ कट के सैट कर दिओ हां मैं खा गया मेनू कहंदे रज गया मैं क्या इहदे सवाल पुछणे फजूल वाला मैं क्या ਇਹ ਨਾ ਗੱਲ ਕਰਿਆ ਕਰੋ ਮੈਂ ਗੁੰਜਾਇਸ਼ ਰੱਖੀ ਅਗਲੀ ਗੱਲ ਕਰੋ ਇਹ ਗੱਲ ਨਾ ਕਰੋ ਅਜੇ ਵੀ ਮੈਂ ਤਿੰਨ ਰੋਟੀਆਂ ਖਾ ਸਕਦਾ ਵਾਂ ਤੇ ਇਹ ਸ਼ੱਕ ਮੇਰੇ ਨਾਲ ਲਾ ਲਵੋ ਆ ਇੱਕ ਜਿਹੜਾ ਹੈ ਨਾ ਤੁਹਾਡਾ ਇਹ ਡੱਬਾ ਆਈਸਕ੍ਰੀਮ ਦਾ ਕੱਖ ਨਹੀਂ ਮੇਰੇ ਸਾਹਮਣੇ ਇਹ ਵੀ ਮੈਂ ਹੋਰ ਮੰਗਾਓ ਤੇ ਮੈਂ ਖਾ ਜਾਊਂਗਾ ਹੁਣ ਤੂੰ ਅੱਗੇ ਮੋਟਰਸਾਈਕਲ ਲੈ ਹੁਣ ਤੂੰ ਮੇਰੇ ਨਾਲ ਇੱਥੇ ਲਾ ਕਹਿੰਦਾ ਤੋਬਾ ਜੀ ਤੋਬਾ ਕਹਿੰਦਾ ਫੱਟੀ ਲਿਖੀ ਗਈ 1500 ਦੀ 200 ਰੁਪਈਆ ਹੋਰ ਲਵਾ ਦਿੱਤਾ ਮੈਂ ਕਿਹਾ ਬਹੁਤ ਇੱਦਾਂ ਹੀ ਹੁੰਦੀ ਆ ਤੇ ਫਿਰ ਇੰਜੀ ਹੈ ਨਾ ਸ਼ਰਤਾਂ ਲਾਣੀਆਂ ਤੇ ਫਿਰ ਪੂਰੀਆਂ ਲਾਓ ਮੈਂ ਗੁੰਜਾਇਸ਼ ਰੱਖਦਾ ਹੁੰਦਾ ਵਾਂ ਕਿਲੋ ਮਠਿਆਈ ਤਾਂ ਗੱਲ ਹੀ ਕੋਈ ਨਹੀਂ ਅੱਲਾ ਜਾਣਦਾ ਉਹ ਫਿਰ ਇੱਕ ਦਫ਼ਾ ਜਨਾਬ ਉਹ ਸ਼ਬੀਰੀ ਆ ਗਿਆ ਘਰ ਤੇ ਮੈਂ ਕਿਹਾ ਚਾਹ ਪੀਣੀ ਆ ਇਹ ਹੋ ਗਏ ਕੋਈ ਦੋ ਕੁ ਮਹੀਨੇ ਅੱਛਾ ਆਲਾ ਤਰੀਨ ਵਾਕਿਆ ਇਹ ਤੇ ਹਾਂ ਅੱਛਾ ਦੋ ਕੁ ਮਹੀਨੇ ਹੋ ਗਏ ਮੈਂ ਚਾਹ ਪੀਣੀ ਆ ਕਹਿੰਦਾ ਪੀ ਲੈ ਸਾਂ ਮੈਂ ਘਰ ਨਹੀਂ ਕਿਹਾ ਮੈਂ ਚਾਹ ਬਣਾਓ ਚਾਹ ਬਣਾਈ ਮੈਂ ਕਿਹਾ ਲੈ ਚਾਹ ਪੀ ਅਤੇ ਆ ਵੀ ਹੈਰਾਨ ਦਾ ਉੱਥੋਂ ਦੋ ਬਿਸਕੁਟ ਚੁੱਕ ਕੇ ਨਾ ਅਤੇ ਖਾ ਗਿਆ ਬਿਸਕੁਟ ਤਾਂ ਖੁੱਲ੍ਹੇ ਪਏ ਸਨ ਦੋ ਪੈਕਟ ਦੋ ਪੈਕਟ ਵੀਹ ਬਾਈ ਬਿਸਕੁਟ ਪੈਕਟ ਹਾਂ ਉਹ ਖਾ ਗਿਆ ਘੰਟਾ ਨੋਰਮਲ ਪੈਕਟ ਤੀਹ ਤੀਹ ਰੁਪਏ ਵਾਲੇ ਪੈਕਟ ਸਨ ਤਿੰਨ ਝੰਪ ਗਏ ਆ ਚਾਹ ਚਾਹ ਪੀਤੀ ਬੈਠੇ ਰਹੇ ਗੱਪਾਂ ਮਾਰਦੇ ਰਹੇ ਘੰਟਾ ਕੁ ਹੋਇਆ ਬਾਰਾਂ ਵੱਜ ਗਏ ਮੈਂ ਰੋਟੀ ਖਾਣੀ ਆ ਤੁਸੀਂ ਵੀ ਨਾ ਪੁੱਛਦੇ ਪਤਾ ਕੀ ਹੈ ਉਹਦਾ ਤੁਹਾਨੂੰ ਮੈਂ ਕਿਹਾ ਰੋਟੀ ਖਾਣੀ ਆ ਕਹਿੰਦਾ ਖਾ ਲੈ ਸਾਂ ਮੈਂ ਕਿਹਾ ਲਿਆਓ ਜੀ ਮੈਂ ਕਿਹਾ ਰੋਟੀ ਲਿਆ ਰੋਟੀਆਂ ਜਨਾਬ ਹੋ ਜੀ ਛੇ ਅੱਛਾ ਇਹਨਾਂ ਨੇ ਪਕਾਈਆਂ ਖੈਰ ਜਨਾਬ ਮੈਂ ਦੋ ਖਾਧੀਆਂ ਸਵੇਰੇ ਨਾਸ਼ਤਾ ਕੀਤਾ ਮੈਂ ਰੱਜ ਗਿਆ ਉਹ ਚਾਰੇ ਸਮੇਟ ਗਿਆ ਡੋਂਗਾ ਸਰ ਲੈਂਦਾ ਮੈਂ ਕਿਹਾ ਰੋਟੀ ਹੋਰ ਖਾਣੀ ਆ ਕਹਿੰਦਾ ਰੋਟੀ ਮੁੱਕ ਗਈ ਹੈ ਖਾਣੀ ਕਿੱਥੋਂ ਮੈਂ ਕਿਹਾ ਗੁੰਜਾਇਸ਼ ਹੈ ਕਹਿੰਦਾ ਗੁੰਜਾਇਸ਼ ਤਾਂ ਹੈ ਪਰ ਰਹਿੰਦੇ ਯਾਰ ਮੈਂ ਕਿਹਾ ਮੈਂ ਤੇ ਖੋਤਾ ਰਜਿਆ ਨਹੀਂ ਉਹ ਬੜਾ ਖਾਂਦੇ ਉਹ ਮੇਰੇ ਤੋਂ ਵੀ ਦੋ ਨੰਬਰ ਉੱਤੇ ਆ ਮੈਂ ਲਿਆਵਾਂ ਫਿਰ ਕਹਿੰਦਾ ਲੈ ਆ ਕਹਿੰਦਾ ਤੈਨੂੰ ਪਤਾ ਤੇ ਹੈ ਮੇਰਾ ਮੈਂ ਖਾ ਜਾਂਦਾ ਹੁੰਦਾ ਉਹ ਹੜੱਪੇ ਵਾਲੀ ਗੱਲ ਦਾ ਪਤਾ ਹੀ ਮੈਂ ਪਿੰਨੇ ਉਹ ਮੈਂ ਇੱਥੇ ਇੱਕ ਦਫ਼ਾ ਸ਼ਾਦੀ ਸੀਗੀ ਉਹ
ਇੱਥੇ ਵੀ ਪਿੰਨੇ ਹੀ ਸਨ ਏਡੇ ਏਡੇ, ਉਹ ਤਿੰਨ ਮੇਰੇ ਕੋਲ ਬਹਿ ਤੇ ਉੱਤੋਂ ਅਯੂਬ ਆ ਗਿਆ। ਕਹਿੰਦਾ ਚੁੱਕ ਦੇ ਤਾਂ ਮੈਨੂੰ ਡਟਿਆ, ਮੈਂ ਬੜੇ ਮੁਹਾਸ ਤੇ ਡਟਿਆ। ਕਹਿੰਦਾ ਰਗੜ ਦੇ ਪਿੰਨੀਆਂ, ਪਿੰਨੀਆਂ ਤੇ ਹੋਏ ਜਿਹੜੇ ਪਿੰਨੇ। ਕਹਿੰਦਾ ਪਿੰਨੀਆਂ ਨੀ ਆ, ਪਿੰਨੇ ਆ, ਖਾ ਜਾਏਗਾ। ਮੈਂ ਕਿਹਾ ਖਾ ਜੂ, ਤਿੰਨ ਵਾਰ ਰਗੜ ਗਿਆ ਏਡੇ ਪਿੰਨੇ। ਉੱਤੋਂ ਚਾਹ ਦੇ ਦੋ ਕੱਪ ਪੀਤੇ। ਮੈਂ ਕਿਉਂ? ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੂੰ ਰਗੜ ਦੇਣੇ ਆ। ਕਹਿੰਦਾ ਮੇਰੇ ਕੋਲ ਤਾਂ ਇੱਕ ਨਹੀਂ ਖਾਧਾ ਜਾਂਦਾ। ਨਾਜ਼ਰੀਨ ਹੋਪਫੁਲੀ ਤੁਹਾਨੂੰ ਵੀ ਪਸੰਦ ਆਇਆ ਹੋਏਗਾ। ਆਪਣੇ ਕਮੈਂਟਸ ਦਈਓ, ਆਪਣਾ ਫੀਡਬੈਕ ਜ਼ਰੂਰ ਦਈਓ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ। ਅੱਲਾ ਦੇ ਵਾਲੇ। ਅਸਲਾਮ ਵਾਲੇਕੁਮ।